एसजीपीसी प्रधान हरजिंदर सिंह धामी दे उत्ते अज मोहाली दे विच चंडीगढ़ ते मोहाली बार्डर दे उत्ते कौमी इंसाफ मोर्चे दौरान उत्ते जदों हरजिंदर सिंह धामी पहुंचे सन तां उन्हां दे उत्ते हमला होया सी, जिस तों बाद हरजिंदर सिंह धामी दे वल्लों चंडीगढ़ दे विच प्रैस कॉन्फ्रेंस की गई है ते उन्हां दे वल्लों आख्या गया कि दस रहे ने पूरी स्थिति की कुछ होया उत्थे ते उन्हां ने दस्सिया कि उन्हां दी गड्डी दे दोवें शीशे जिहड़े आ भन दित्ते गए ने होर की कुछ दस रहे ने हरजिंदर सिंह धामी। आओ तुहानूं उह पूरी प्रैस कॉन्फ्रेंस सुणा दिंदे आ। मैं समझदा अज दा इह मदभागा दिन श्रोमणी गुरद्वारा प्रबंधक कमेटी जदों भी सिख मुद्दियां ते बंदी सिंघां दी रिहाई ले मोर्चा कोई ना कोई लीकदी आ, प्रोग्राम लीकदी आ, उहनूं तार पीडो करन दा बहुत वड्डा जतन कीता जांदा, उसे तार पीडो दा अज इह हिस्सा आ। मैं तुहाडे ध्यान च लियाउणा चाहुंदा कि जिस दिन इह कौमी मोर्चा इन्हां ने शुरू करना सी ते मेरे कोल सरदार पाल सिंह फरांस नाल पंज प्यारियां चों सतनाम सिंह जी खंडा, भाई साहब भाई मेजर सिंह जी नाल सरदार गुरसेवक सिंह जी धूलकोट, ये मेरे कोल घर गए कि असीं पहला तो हवारा साहब वालों फतेह बुलाने तुहानूं ते दूसरा प्रधान जी असीं उत्थे 7 तरीक तो ये मोर्चा शुरू कर रहे, साडा साथ दिओ। मैं इन्हां नूं यकीन भी दवाया कि मुद्दा बंदी सिंघां दी रिहाई दा आ ते श्रोमणी गुरद्वारा प्रबंधक कमेटी 2014 तो लगातार अपने जिहड़े आ उह जतन कर रही आ ते इन्हां नाल बैठ के उत्थे सारा मशवरा होया। एक दो सज्जन होर भी नाल सीगे जिन्हां ने नाल लै के मेरे कोल इह आए ते उसे कड़ी तहत श्रोमणी गुरद्वारा प्रबंधक कमेटी अपने तौर पर पहला बंदी सिंघां दी रिहाई लई ये जिहड़ा असीं दस्तकती मुहिम शुरू कीती सी उस मुहिम नूं कल परसों तो असीं होर तेज कीता। अज असीं फिर इन्हां दे सद्दे दे उत्ते मेरे नाल साबका प्रधान भाई गोबिंद सिंह जी लौंगोवाल, साबका सीनियर मीत प्रधान मेहता साहब, साबका जनरल सकत्तर साडे चावला साहब ते बहुत सारे साडे एग्जैक्टिव दे मैंबर साहिबान ते दूसरे मैंबर साहिबान असीं इकट्ठे हो के सारिआं ने ये अज प्रोग्राम लिखिया भई क्योंकि वह कह आए सी ते असीं जाके मुद्दा सिख बंदियां दा आया ते आपां जाके उन्हां विच शमूलियत करिए। असीं भट्टा साहब तो इकट्ठे हो के सारे इत्थे पंडाल दे विच आ गए। पंडाल दे विच बड़े चंगे ढंग दे नाल इन्हां ने उहदे विच जी आया भी कहा श्रोमणी गुरद्वारा प्रबंधक कमेटी नूं ते प्रधान नूं भी नाल एक दो चार जिहड़ियां गल्लां क्योंकि लैक्चरबाजी सारियां चलदियां आ उह होईआं भी उत्थे। उह तों बाद मैं भी मेरे तों पहलां भाई साहब भाई सतनाम सिंह जी खंडा पंज प्यारिआं दे रूप 'च बोले जिन्हां ने अपने बोलां 'च भई क्योंकि सारी कौम इस गल नूं समर्थन देवे। उह तों बाद जथेदार भाई जगतार सिंह हवारा दे पिता जी बोले, उन्हां ने भी अपने कहा भई इह बंदियां दे सिख बंदियां ले सारे जिहड़े आ उह साडा सहयोग दिओ। उह तों बाद फिर मैं बोलिआ और उन्हां ने इह भी कहा कि असीं धन्नवाद भी श्रोमणी कमेटी दे प्रधान ते नाल मैंबरां दा करदे हां जिहड़े अचेचे तौर पर पहुँचे आ। उस तो बाद मैं भी अपने विचार रखे चंगे ढंग नाल सारे उत्थे विचार हो गए। विचार होने तो बाद मैं ये भी गल कही सी कि असी थोड़े इस क्योंकि श्रोमणी गुरद्वारा प्रबंधक कमेटी सिख मुद्दियां ते इन्हां खास करके सिख साडे नौजवान जिहड़े सिखां अंदर बैठे आ उन्हां दा असी समर्थन भी करदे आ ते साडे गोचरे भी जो श्रोमणी गुरद्वारा प्रबंधक कमेटी का हुक्म तुसीं लाओगे असीं तुहाडा सहयोग करांगे। उस तो बाद एक उत्थे होर सज्जन बोले, ज्यों ही असीं पंडाल दे विचों निकले उत्थे बाहर ते मैनूं मीडिया वाले भी कुछ होगे कुछ सज्जन वो उहनां चों होणगे उन्हें सवाल किए। मैं क्या मैं जिहड़े सवाल अंदर बोलने से बोल दिते आ। मीन वाइले मैं जिहले गड्डी 'च बैठण लगा तो उत्थे बहुत सारे इकट्ठे हो के आ गए और इकट्ठे हो के उत्थे हुल्लड़बाजी बहुत वड्डी कीती और हुल्लड़बाजी नहीं कीती एक गड्डी दे मोहरे लंबा भी पै गया आके। मैं क्योंकि गड्डी दे विच सी पिछला शीशा तोड़िया साडा गड्डी दा मोहरला शीशा तोड़िया
ਤੇ ਮੈਂ ਸਮਝਦਾ ਭਈ ਇਹ ਅੱਜ ਜਿਹੜੇ ਮੁੱਦੇ ਅਸੀਂ ਸਿੱਖ ਕੌਮ ਦੇ ਅਹਿਮ ਮੁੱਦੇ ਆ ਜਿਹਲੇ ਉਹਨਾਂ 'ਤੇ ਗੱਲ ਕਰਦੇ ਹਾਂ ਉਹਨਾਂ 'ਤੇ ਕਿਉਂ ਕਿੰਤੂ ਪਰੰਤੂ ਕੀਤਾ ਜਾਂਦਾ ਇੱਦਾਂ ਇੱਥੇ ਮੈਂ ਕੋਈ ਕਿਸੇ 'ਤੇ ਕਹਿਣਾ ਨਹੀਂ ਚਾਹੁੰਦਾ ਆਹ ਯਾਤਰਾ 6-7 ਦਿਨ ਲਗਾਤਾਰ ਨਿਕਲੀ ਆ ਜਿਨ੍ਹਾਂ ਨੇ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਉਹਨਾਂ 'ਤੇ ਕੋਈ ਨਹੀਂ ਬੋਲੇ ਉਹਨਾਂ ਦਾ ਕਿਸੇ ਨੇ ਜਾ ਕੇ ਘੁਰਾ ਨਹੀਂ ਕੀਤਾ ਅਤੇ ਜੇ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਤਨਸ਼ੀਲ ਹੁੰਦੀ ਕਿਸੇ ਮੁੱਦੇ ਲਈ ਅਤੇ ਫਿਰ ਇਹ ਆ ਅੱਜ ਜੋ ਇਹਨਾਂ ਨੇ ਕੀਤਾ ਮੈਂ ਸਮਝਦਾ ਬਹੁਤ ਵੱਡਾ ਇਹ ਇੱਕ ਸਾਨੂੰ ਚੁਣੌਤੀ ਆ ਔਰ ਇਹਦੀ ਵੱਡੀ ਜ਼ਿੰਮੇਵਾਰੀ ਪ੍ਰਬੰਧਕਾਂ ਦੀ ਬਣਦੀ ਆ ਕਿ ਇੱਕ ਪਾਸੇ ਆਪਾਂ ਸਮਰਥਨ ਮੰਗਦੇ ਹਾਂ ਸਾਰਿਆਂ ਨੂੰ ਸੱਦਦੇ ਹਾਂ ਅਤੇ ਮੈਨੂੰ ਵੀ ਆਪ ਕਹਿ ਕੇ ਘਰ ਆਏ ਅਤੇ ਉਹਨਾਂ ਦੇ ਕਹਿਣ 'ਤੇ ਮੈਂ ਵੀ ਇੱਥੇ ਆਇਆ ਅਤੇ ਫਿਰ ਆਪਾਂ ਜੇ ਇੱਦਾਂ ਕਰ ਕਰਕੇ ਇੱਕ ਇੱਕ ਆਗੂ ਨੂੰ ਜਿਹੜਾ ਆਉਂਦਾ ਉਹਨੂੰ ਆਪਾਂ ਫਿਰ ਚੁਣੌਤੀਆਂ ਦੇਵਾਂਗੇ ਵੀ ਸਮਰਥਨ 'ਤੇ ਕੌਣ ਆਊਗਾ ਅਤੇ ਦੂਸਰੀ ਇਹਨਾਂ ਦੀ ਇਹ ਵੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਆਪਾਂ ਇੱਦਾਂ ਇੱਥੇ ਆਇਆਂ ਨੂੰ ਸਾਰਿਆਂ ਨੂੰ ਫਿਰ ਜਲੀਲ ਏ ਕਰਨਾ ਆ ਅਤੇ ਫਿਰ ਸਮਰਥਨ ਜਿਹੜਾ ਆ ਉਹ ਕਾਹਦਾ ਬੰਦਾ ਕਰੂਗਾ ਅਤੇ ਕੀ ਸਮਰਥਨ ਕਰੂਗਾ ਦੂਸਰਾ ਮੈਨੂੰ ਇੱਕ ਵੱਡਾ ਇਹ ਵੀ ਆ ਕਿ ਜਿਹੜੀ ਪੰਜਾਬ ਸਰਕਾਰ ਆ ਇਹ ਨਪੁੰਸਕ ਹੋ ਚੁੱਕੀ ਆ ਇਹ ਮੈਂ ਸਮਝਦਾ ਇਹਨਾਂ ਗੱਲਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀ ਆ ਜੇ ਪੰਜਾਬ ਹਰਿਆਣਾ ਦੇ ਬਾਰਡਰ ਪੰਜਾਬ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ ਇਹ ਮੋਰਚਾ ਲੱਗਾ ਤਾਂ ਪੁਲਿਸ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਆ ਅਤੇ ਪ੍ਰਸ਼ਾਸਨ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਆ ਕਿ ਮੂਡ ਦਸ਼ਕ ਬਣ ਕੇ ਦੇਖੀ ਜਾਣਾ ਜੇ ਉੱਥੇ ਕੋਈ ਵਾਇਲੈਂਟ ਮੂਵਮੈਂਟ ਹੁੰਦੀ ਆ ਅਤੇ ਉਹਦਾ ਰੋਕਥਾਮ ਕਿਨ ਕਰਨੀ ਆ ਮੈਂ ਸਮਝਦਾ ਬਹੁਤ ਵੱਡੀ ਇਹ ਸਰਕਾਰ ਦੀ ਫੇਲੀਅਰ ਆ ਇਹ ਸਰਕਾਰ ਦੀ ਫੇਲੀਅਰ ਦੇ ਨਾਲ ਨਾਲ ਸਾਜਿਸ਼ ਵੀ ਆ ਸਾਜਿਸ਼ ਇਸ ਕਰਕੇ ਮੈਂ ਕਹਿੰਦਾ ਕਿ ਸਿੱਖਾਂ ਨੂੰ ਸਿੱਖਾਂ ਦੇ ਵਿੱਚ ਲੜਾਉਣ ਦਾ ਜਿਹੜਾ ਆ ਉਹ ਯਤਨ ਕੀਤਾ ਜਾ ਰਿਹਾ ਔਰ ਖਾਸ ਕਰਕੇ ਜ਼ਿਲ੍ਹੇ ਸਿੱਖ ਬੰਦੀਆਂ ਦੀ ਗੱਲ ਆਉਂਦੀ ਆ ਉਹ ਇਕੱਠੇ ਜ਼ਿਲ੍ਹੇ ਵੀ ਹੋਣ ਦਾ ਮਸਲਾ ਚੱਲਦਾ ਉਸ ਵੇਲੇ ਇਹਨੂੰ ਖੇਂਡੂ ਖੇਰੂ ਕਰਨ ਦਾ ਕੋਝਾ ਯਤਨ ਕੀਤਾ ਜਾਂਦਾ ਮੈਂ ਇੱਕ ਹੋਰ ਬੇਨਤੀ ਵੀ ਕਰਨੀ ਚਾਹੁੰਦਾ ਕਿ ਅਸੀਂ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ ਡਰਨ ਵਾਲੇ ਇਨ ਦਾ ਸੈਂਸ ਕਿ ਅਸੀਂ ਸਿੱਖ ਮੁੱਦਿਆਂ 'ਤੇ ਪਹਿਲਾਂ ਵੀ ਬੜਾ ਪਹਿਰਾ ਦਿੱਤਾ ਅਤੇ ਅੱਜ ਵੀ ਅਸੀਂ ਪਹਿਰਾ ਅੱਗੇ ਨਾਲੋਂ ਤਕੜੇ ਹੋ ਕੇ ਦੇਵਾਂਗੇ ਕਿਉਂਕਿ ਮੈਂ ਇੱਕ ਪ੍ਰਬੰਧਕ ਕਰਤਾ ਜਿਹੜੇ ਮੋਰਚੇ ਵਾਲੇ ਉਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਤੁਸੀਂ ਜੇ ਆਗੂਆਂ ਤੋਂ ਕੌਮ ਤੋਂ ਆਸ ਰੱਖਦੇ ਹਾਂ ਅਤੇ ਕੌਮ ਦੇ ਜਿਹੜੇ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਹੀਂ ਮਤਲਬ ਮੈਂਬਰ ਦੇ ਤੌਰ 'ਤੇ ਮੈਂ ਅਤੇ ਪ੍ਰਧਾਨ ਦੇ ਤੌਰ 'ਤੇ ਫਿਰ ਮੇਰੀ ਜ਼ਿੰਮੇਵਾਰੀ ਵੀ ਬਣਦੀ ਅਤੇ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਮੈਂ ਅੱਜ ਉੱਥੇ ਸਮਰਥਨ ਦੇਣ ਆਇਆ ਇਸ ਕੌਮੀ ਮੁੱਦੇ ਦੇ ਉੱਤੇ ਅਤੇ ਉਹ ਵੀ ਆਪਣੇ ਉਹਨਾਂ ਆਗੂਆਂ ਦਾ ਸਤਿਕਾਰ ਕਰਨ ਉਹਨਾਂ ਆਗੂਆਂ ਦੇ ਨਾਲ ਖੜ੍ਹੇ ਹੋਣ ਅਤੇ ਜੇ ਆਪਾਂ ਇੱਦਾਂ ਹੀ ਇੱਕ ਇੱਕ ਕਰਕੇ ਛਾਂਗਦੇ ਰਹੇ ਅਤੇ ਫਿਰ ਮੈਂ ਸਮਝਦਾ ਜਿਹੜੀਆਂ ਪੰਥਕ ਵਿਰੋਧੀ ਸ਼ਕਤੀਆਂ ਜਿਹੜੀਆਂ ਇਹ ਨਹੀਂ ਚਾਹੁੰਦੀਆਂ ਕਿ ਸਿੱਖ ਸ਼ਕਤੀ ਇੱਕ ਥਾਂ ਇਕੱਠੀ ਹੋਵੇ ਉਹ ਸ਼ਕਤੀ ਨੂੰ ਸੱਟ ਵੱਜੂਗੀ ਮੈਂ ਇਹ ਵੀ ਕਹਿਣਾ ਚਾਹੁੰਦਾ ਅਸੀਂ 31 ਜਨਵਰੀ ਤੱਕ ਜਿਹੜੀ ਸਾਡੀ ਦਸਕਤੀ ਮੁਹਿੰਮ ਆ ਅਸੀਂ ਉਹਨੂੰ ਹੋਰ ਤੇਜ਼ ਹੁਣ ਕਰਾਂਗੇ ਜੰਗੀ ਪੱਧਰ 'ਤੇ ਅਤੇ ਫਰਵਰੀ ਦੇ ਫਸਟ ਜਾਂ ਸੈਕਿੰਡ ਵੀਕ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਇਕੱਠੇ ਹੋ ਕੇ ਇੱਥੇ ਪੰਜਾਬ ਦੇ ਗਵਰਨਰ ਨੂੰ ਉਹ ਸਾਡਾ ਮੈਮੋਰੈਂਡਮ ਪ੍ਰੈਜੀਡੈਂਟ ਨੂੰ ਹੋਊਗਾ ਸਾਰੇ ਜਿੰਨੇ ਵੀ ਦਸਖਤ ਹੋਣਗੇ ਉਹ ਸਾਰੇ ਦਸਖਤ ਲੱਖਾਂ ਦੀ ਗਿਣਤੀ ਦੇ ਵਿੱਚ ਉਹ ਸਾਰੇ ਇਹਨਾਂ ਦੇ ਸਪੁਰਦ ਕਰਾਂਗੇ ਤਾਂ ਕਿ ਕੌਮੀ ਮੁੱਦਾ ਜਿਹੜਾ ਆ ਉਹ ਕੌਮੀ ਮੁੱਦੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਕਦੇ ਪਿੱਛੇ ਹਟੀ ਆ ਅਤੇ ਨਾ ਹਟੂਗੀ ਅਤੇ ਮੈਨੂੰ ਇਹ ਵੀ ਇੱਕ ਖੁਸ਼ੀ ਆ ਕਿ 10 ਲੱਖ ਤੋਂ ਉੱਤੇ ਦਸਖਤ ਜਿਹੜੇ ਲੋਕ ਕਰਕੇ ਫਾਰਮਾਂ ਨੂੰ ਔਨਲਾਈਨ ਵੀ ਅਤੇ ਦਸਖਤ ਵੀ ਕਰਕੇ ਦੇ ਚੁੱਕੇ ਆ ਸੋ ਮੈਂ ਸਮਝਦਾ ਇੱਥੇ ਪ੍ਰਸ਼ਾਸਨ ਦੀ ਬਹੁਤ ਵੱਡੀ ਫੇਲੀਅਰ ਆ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਪਰ ਉਹਨਾਂ ਨੂੰ ਪਤਾ ਪਏ ਕਿਉਂਕਿ ਸਿੱਖ ਬੈਠੇ ਆ ਆਪੋ ਵਿੱਚੇ ਹੀ ਆਪਣੇ ਲੰਘਗੇ ਤਾਂ ਉਹ ਸ਼ਕਤੀਆਂ ਜਿਹੜੀਆਂ ਸਿੱਖ ਪੰਥ ਦੇ ਵਿਰੋਧੀ ਆ ਉਹਨਾਂ ਨੂੰ ਫਿਰ ਸਮਾਂ ਮਿਲ ਜਾਂਦਾ ਇਹਦੇ ਵਿੱਚ ਕੁਛ ਭੈੜ ਕਰਨ ਦਾ ਉਹਦੇ ਨਾਲ ਦੀ ਨਾਲ ਜਿਹੜੇ ਪ੍ਰਬੰਧਕ ਕਰਤਾ ਉੱਥੇ ਦੇ ਆ ਉਹਨਾਂ ਨੂੰ ਵੀ ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ ਕਿ ਆਪਾਂ ਜੇ ਇੱਦਾਂ ਹੀ ਇੱਕ ਇੱਕ ਕਰਕੇ ਜਿਹੜਾ ਵੀ ਕੋਈ ਉੱਥੇ ਆਉਂਦਾ ਉਹਨਾਂ ਦੀਆਂ ਪੱਗਾਂ ਦੁਆਲੇ ਹੋਵਾਂਗੇ ਸ਼ੀਸ਼ੇ ਭੰਨਾਂਗੇ ਗੱਡੀਆਂ ਦੇ ਅਤੇ ਫਿਰ ਮੋਰਚੇ ਨੂੰ ਵੀ ਸੱਟ ਵੱਜੂਗੀ ਸੋ ਮੈਂ ਅੰਤ ਦੇ ਵਿੱਚ ਨਿਮਰਤਾ ਸਹਿਤ ਆ ਜਿੰਨੇ ਸਾਡੇ ਮੈਂਬਰ ਸਾਹਿਬਾਨ ਆ ਇਹ ਸਾਰੇ ਨਿਮਰਤਾ 'ਚ ਰਹਿਣ ਵਾਲੇ ਆ ਅਸੀਂ ਉੱਥੇ ਕੋਈ ਯਤਨ ਨਹੀਂ ਕੀਤਾ ਉਹਨਾਂ ਨੂੰ ਤਾਂ ਕਸਰ ਸੀਗੀ ਕੋਈ ਨਹੀਂ ਛੱਡੀ ਪਰ ਇਹ ਸਾਰੇ ਸਤਿਕਾਰ ਦੇ ਨਾਲ ਅਸੀਂ ਕਿਉਂਕਿ ਇਹਨਾਂ ਗੱਲਾਂ ਦੇ ਵਿੱਚ ਯਕੀਨ ਨਹੀਂ ਰੱਖਦੇ
पर एक गल मैं खास तौर पर कहनी चाहना कि आ जिन्ने बैठे इतने इनकलूडिंग माई सैल्फ ये असं संघर्षा चो निकल के आए हैं। ये तो अच्छ लहू उंगल नू लाउंदे होणगे। असीं तां उन्हां दिनां चों निकल के आए हैं जदों पता नहीं सी हुंदा वी घर वापस मुड़ना कि नहीं मुड़ना। और इस करके इन्हां भी आंसरां नू मैं ताड़ना करदा कि इदां ना घुसपैठ करो, क्योंकि निशानदेहियां हो जांदियां हुंदियां। असीं इन्हां गल्लां 'च यकीन नहीं रखदे, पर गुरु साहब कृपा करन अज भी उन्हां दा असीं समर्थन करके आए हाँ, गांह भी करांगे। तो श्रोमणी गुरद्वारा प्रबंधक कमेटी ना कौमी मुद्दे उत्ते कदे भी वापस नहीं होंगे। और अज आ चेचे तौर पर जिनी टीम बैठी साड़ी ये 20 मैंबर अज आए आ, तो 20 मैंबर ये खारखुआ शबा चो आयो आ, जिन्होंने पिंड से 5-5, 7-7 साल कैद कटी हो। तो जे चाहते भी ये इन दे तो उत्थे असी जे चाहते तो उत्थे आपां इन्नी पताल दे विच आ, नाल मेरे सिक्योरिटी भी सी। तो असी पर चाहते नहीं कि सिखा की शक्ति सिखा की बिच आपो बिच ही वो झगड़ा होवे, प्रवोक होकर एक दूजे नूं आपां को पगो लथे करिए। सो सरकार इहदे विच सीधे तौर पर जिम्मेवार आ। जिन्ना भी तुसीं हालात देखते जिले भी कोई कौमी मुद्दा आउंदा एजेंसियां तां सरकार जिहड़ी आ उह सारी सरगर्म हो जांदी आ। सो अंत दे विच तुहाडा भी सारिआं दा धन्नवाद करदा, ਤੁਸੀਂ ਵੀ ਸਾਰੇ ਸਮਾਂ ਕੱਢ ਕੇ ਇਹ ਇਹ ਪ੍ਰਬੰਧਕ ਕਰਤਾ ਕਰਾਉਣੇ ਉਹਨਾਂ ਦਾ ਕਾਰਜ ਆ। ਚਲੋ ਮੈਨੂੰ ਨਹੀਂ, ਇਹ ਤਾਂ ਹੁਣ ਜਿਹੜੇ ਪ੍ਰਬੰਧਕ ਕਰਤਾ, ਜੇ ਮੈਂ ਪ੍ਰਬੰਧਕ ਕਰਤਾ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਆ ਵੀ ਉੱਥੇ ਕਿਹੜੇ ਬੰਦੇ ਆਏ ਆ ਤੇ ਪ੍ਰਬੰਧਕ ਮੁਖੀ ਦੀ ਗੱਡੀ ਤੇ ਹਮਲਾ ਹੋਇਆ, ਕਾਨੂੰਨੀ ਅਪਰਾਧ ਆ, ਤੁਹਾਡੀ ਗੱਡੀ ਤੇ ਹਮਲਾ ਹੋਇਆ, ਤੁਸੀਂ ਐਫਆਈਆਰ ਦਰਜ ਕਰਾਉਣ ਦੇ ਹੱਕ 'ਚ ਹੋ। ਉਹ ਜਿਹੜੇ ਉਹਨਾਂ ਨੂੰ ਪ੍ਰਬੰਧ ਕਰਤੇ ਜਿਹੜੇ ਆ ਉਹ, ਕਿਉਂਕਿ ਉਹਨਾਂ ਦੇ ਮੈਂ ਸੱਦੇ ਤੇ ਉੱਥੇ ਗਿਆ ਸੀਗਾ, ਉਹ ਕਰਨਗੇ ਇਹਦੀ ਪਾਰ ਉਹਨਾਂ ਦੇ। ਉਹਨਾਂ ਨੇ ਤੁਹਾਨੂੰ ਸੱਦਾ ਦਿੱਤਾ ਪਹਿਲਾਂ ਮੋਰਚਾ ਸ਼ੁਰੂ ਕਰਨ ਤੋਂ ਪਹਿਲਾਂ, ਪਰ 7 ਤਰੀਕ ਦਾ ਮੋਰਚਾ ਸ਼ੁਰੂ ਹੋਇਆ ਹੋਇਆ, ਤੁਸੀਂ 7 ਦਿਨਾਂ ਤੋਂ ਇੰਨੇ ਦਿਨ ਹੋ ਗਏ ਨੇ, 10-11 ਦਿਨ ਬਾਅਦ ਅੱਜ ਸਾਰੇ ਮੈਂਬਰਾਂ ਨਾਲ ਉੱਥੇ ਗਏ, ਕੀ ਕਿਤੇ ਉਹਨਾਂ ਵਿੱਚ ਇਹ ਤਾਂ ਨਹੀਂ ਗੁੱਸਾ ਵੀ ਤੁਸੀਂ ਕਿਤੇ ਕੋਈ ਕੋਈ ਗਨਾਹ ਤਾਂ ਨਹੀਂ ਹੋ ਗਿਆ 7 ਦਿਨ ਵੀ ਐਂ ਸਮਰਥਨ ਨਹੀਂ ਦੇਣ ਆਇਆ? ਸਮਰਥਨ ਪਹਿਲਾਂ ਵੀ ਉਹ ਮੇਰੇ ਕੋਲ ਗਏ ਸੀਗੇ, ਕਿਉਂਕਿ ਹੁਣ ਮੁਕਤਸਰ ਦੇ ਜੋੜ ਮੇਲੇ ਚੱਲਦੇ ਸੀ, ਦੂਜੇ ਜੋੜ ਮੇਲੇ ਚੱਲਦੇ ਸੀ, ਪਹਿਲਾਂ ਵੀ ਬੋਲਿਆ ਮੈਂ ਇਹਦੇ ਹੱਕ ਦੇ ਵਿੱਚ ਪਏ ਸੀ, ਉਹਨਾਂ ਦੇ ਹੱਕ ਦੇ ਵਿੱਚ ਆ, ਕੋਈ ਇਦਾਂ ਦੀ ਗੱਲ ਨਹੀਂ। ਅਸੀਂ ਤਾਂ ਅੱਜ ਵੀ ਉਹਨਾਂ ਦੇ ਨਾਲ ਹੀ ਇਹ ਜਿਹੜੀਆਂ ਸ਼ਕਤੀਆਂ ਨਹੀਂ ਚਾਹੁੰਦੀਆਂ ਵੀ ਪੰਥ ਦੇ ਵਿੱਚ ਕੋਈ ਏਕਾ ਹੋਵੇ ਜਾਂ ਪੰਥਕ ਮੁੱਦੇ ਇਕੱਠੇ ਹੋਣ, ਉਹ ਸਾਰੇ ਜਿਹੜੇ ਆ, ਖਾਸ ਕਰਕੇ ਮੈਂ ਇਹ ਕਹਿ ਸਕਦਾ ਵੀ ਜਿਹੜੇ ਬੰਦੀ ਸਿੱਖ ਉਹ ਜਿਹਲੇ ਆਉਣ ਲਈ ਕੋਈ ਮਾੜਾ ਮੋਟਾ ਰਾਹ ਪੱਧਰਾ ਹੁੰਦਾ ਜਾਂ ਕੌਮ ਇਕੱਠੀ ਹੁੰਦੀ ਆ, ਉਸ ਲਈ ਉਦਿਆਂ ਦੇ ਮੁੱਦੇ ਛੇੜਦੇ। ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ। ਤਾਂ ਤੁਸੀਂ ਸੁਣਿਆ ਕਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਜਿਹੜੀ ਸਾਰੀ ਸਥਿਤੀ ਨੂੰ ਬਿਆਨ ਕੀਤਾ ਗਿਆ, ਨਾਲ ਹੀ ਪੰਜਾਬ ਸਰਕਾਰ ਦੇ ਉੱਤੇ ਜਿਹੜੇ ਆ ਉਹ ਤਿੱਖੇ ਨਿਸ਼ਾਨੇ ਬਿੰਨੇ ਗਏ ਨੇ ਉਹਨਾਂ ਦੇ ਵੱਲੋਂ ਆਖਿਆ ਗਿਆ, ਨਾਲ ਹੀ ਆਖਿਆ ਗਿਆ ਕਿ ਕੌਮੀ ਇਨਸਾਫ਼ ਮੋਰਚੇ ਦੇ ਪ੍ਰਬੰਧਕਾਂ ਨੂੰ ਅਜਿਹੇ ਹਮਲੇ ਰੋਕਣੇ ਚਾਹੀਦੇ ਨੇ, ਅਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜਾ ਹੁਣ ਹੱਥ ਪਾਉਣੀ ਚਾਹੀਦੀ ਹੈ, ਅਤੇ ਨਾਲ ਹੀ ਪੰਜਾਬ ਸਰਕਾਰ ਦੇ ਉੱਤੇ ਵੀ ਜਿਹੜੇ ਆ ਕਾਨੂੰਨ ਵਿਵਸਥਾ ਨੂੰ ਲੈ ਕੇ ਤਿੱਖੇ ਨਿਸ਼ਾਨੇ ਉਹਨਾਂ ਦੇ ਵੱਲੋਂ ਬਿੰਨੇ ਨੇ, ਅਤੇ ਪੂਰੀ ਸਥਿਤੀ ਜਿਹੜੀ ਹੈ ਜੋ ਉਸ ਸਮੇਂ ਵਾਪਰਿਆ, ਸਾਰਾ ਕੁਝ ਜੋ ਵਾਪਰਿਆ, ਉਸ ਨੂੰ ਬਿਆਨ ਜਿਹੜਾ ਹੈ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਕੀਤਾ ਗਿਆ। ਹੋਰ ਵੀ ਖਬਰਾਂ ਅਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ ਰੋਜ਼ਾਨਾ ਲੋਕਨਾਥ ਟੀਵੀ ਦੇ ਨਾਲ।